यस बेटे, सब तो पहला लेखक के बारे करना है। मम्मी ताया लेखक है सुब्बा सिंह। हूँ सुब्बा सिंह के बारे पहले चार पांच क्वेश्चन लिखो। लेखक के बारे लिखो बेटे क्वेश्चंस। लेखक का जन्म कदों होया? सुब्बा सिंह का जन्म 1912 ईस्वी विच होया। नोट करो बेटे, 1912 किथे होया? अपना अपना पेज निकालो बुक का। किथे होया? पिंड उधो नंगल, जिला अमृतसर। पिंड उधो नंगल केड़े जिले चा? अमृतसर। मेरे नाल नाल फिर नोटबुक के क्वेश्चंस करने हैं, क्योंकि लेखक के बारे भी तीन चार क्वेश्चंस आने ने। जिन्हिया भी रचनावां करोगे, नोट कर लिया बच्चे सबने? जन्म किथे होया? पिंड उधो नंगल केड़े जिले चा? अमृतसर। कदों होया? 1912 विच होया। दूजे महायुद्ध समय लेखक ने केड़ी कैद कट्टी? जापानिया दी कैद कट्टी। जापानिया दी कैद कदों कट्टी? जापानिया दी कैद लेखक ने कदों कट्टी? सुब्बा सिंह ने दूसरे संसार युद्ध समय, सेकेंड वर्ल्ड वॉर। दूसरे संसार युद्ध समय केड़ी कैद कट्टी? जापानिया दी कैद कट्टी। दूसरे संसार युद्ध समय जापानिया दी कैद कट्टी। नेक्स्ट क्वेश्चन, उन्होंने अपना साहित्यिक जीवन कितों शुरू किया? साहित्यिक जीवन सुब्बा सिंह ने, नेक्स्ट क्वेश्चन लिखो। सुब्बा सिंह ने अपना साहित्यिक जीवन कितों शुरू किया? ऑप्शंस आन गया, ऑप्शंस आन गया। कवितावां तो, वार्तक लेखा तो, पत्रकारी तो, या नावलां तो। कितों शुरू किया? पत्रकारी। जिहड़ा बेटे ऑब्जेक्टिव पेपर है, वो करना कोई इजी नहीं है। उन्हें थोरली हरेक चैप्टर नो रीड करना पड़ना, एक एक लाइन चो क्वेश्चंस निकलने हैं। और तीन ऑप्शन इररिलेवेंट हो गया, करेक्ट ऑप्शन नो तुसी टिक करना है। उन्होंने अखबारों की संपादगी भी की है। देन पंजाब सकत्तरेत विच वो केड़े अहुदे ते रहे? प्रेस सकत्तर रहे। प्रेस सकत्तर केड़े लेखक के तौर पर जाने जाते हैं? सुब्बा सिंह। खास करके केड़े लेखक के तौर पर जाने जाते हैं? नावल लिखन करके, हास व्यंग करके, कविताव करके, बोली करके। खास करके हास व्यंग। हास व्यंग की हुंदा, कोई दस सकदा हास व्यंग दा की मतलब है? हां जी बेटे, कौन दसेगा? रे योर हैंड। हास व्यंग तो की भाव है? जे आ जाए कि हास व्यंग तो की भाव है? करणवीर, वेरी गुड करणवीर। यस बेटे, मजाक। मजाक। हास का मतलब है हास्यरस पैदा करना। व्यंग का मतलब है किसी चीज नु व्यंग्यात्मक रूप विच, कि किसी चीज से चोट मारनी। जिवें कोई कुरीतियां भी ने, उन्हें हास व्यंग्यात्मक भाषा विच पेश करना, ता जो दूजे नु गल समझ आ जाए। जिवें हुण वहमी ताया लेख ही है उसका, ये हास व्यंग वाला है कि जिन्हों तरह तरह के वहम चुमड़े हुए है, हास्यरस भी पैदा करता है, कि व्यंग्यात्मक भाषा भी यूज की है। जिहड़ी आपां हुण रचना के बारे क्वेश्चन आंसर करने ने, सुब्बा सिंह की रचना है जिहड़ी तुसी पढ़ी है, केड़ी रचना जिहड़ी तुहाडे सिलेबस च, केड़ी रचना है सुब्बा सिंह की? जे क्वेश्चन आ जाए, मुड़ वेख्या पिंड, यस तुरन दा हुनर, वड्डे वडेरे के वहमी ताया, केड़ी रचना है उसकी जिहड़ी तुसी पढ़ी है? केड़ी रचना पढ़ी है तुसी बेटे? ब्रिजेश। सुब्बा सिंह की केड़ी रचना? ब्रिजेश। अनम्यूट योर सेल्फ। सुब्बा सिंह की केड़ी रचना तुहाडे सिलेबस च है? दीप्ति।
चार भी बेटे तो इजी क्वेश्चन है जड़ी तुसी कर रहे हो हुने केड़ी रचना तुसी पढ़ी है व्यमिताया सुब्बा सिंह की केड़ी रचना है बेटे व्यमिताया ये केड़े लेखक दे तौर ते जाने जांदे ने हास व्यंग दे लेखक दे तौर ते जाने जांदे हन जां इन्हां दी प्रसिद्धि किस करके प्रसिद्धि है बेटे हास व्यंग करके हां जी बेटे तितिक्षा हास व्यंग करके इन्हां दी प्रसिद्धि है क्लियर है बेटे क्योंकि इन्हां दा एक की तरीका है कि जड़ी कोई गंभीर गल भी है ना बहुत गंभीरता वाला विषय उन्होंने भी हास रस नाल पेश किया उन्होंने गंभीरता के विषय नूं किस रूप विच पेश किया है हास रस दी सुर विच पेश किया किहड़े विषयां नूं अगला क्वेश्चन गंभीर विषयां नूं सुब्बा सिंह ने गंभीर विषयां नूं किहड़ी सुर विच पेश किया है हास रस दी सुर विच पेश किया अगला क्वेश्चन नोट करो लेखक सुब्बा सिंह ने गंभीर विषयां नूं गंभीर गल नूं किस रूप विच पेश किया है हास रस दी सुर विच ओ अत हासे वाली गल नूं गंभीरता वाली सुर विच यही उन्हां दी जिंदगी दी खासियत है जिहड़े अत हासे वाली गल है ना हासे वाली गल नूं किस रूप विच पेश किया है यस हासे वाली गल नूं किस रूप विच पेश किया है किस रूप विच गंभीरता दे रूप विच दोनों क्वेश्चंस उल्टा लिख लो हासे वाली गल नूं गंभीरता दे रूप विच ते गंभीर गल नूं हासे दे रूप विच यही उन्हां दी पेशकारी दी खासियत है हुण जे क्वेश्चन आ जाए सुब्बा सिंह दी पेशकारी दी खासियत हासे नूं गंभीरता च गंभीरता नूं हासे विच डन बेटे हुण आपां गल करिए व्यमिताया जिहड़ा वार्तक लेख है ਉਹਦੇ ਬਾਰੇ ਪਹਿਲਾਂ ਤੁਸੀਂ ਪੂਰਾ ਵਹਿਮੀਤਾਇਆ ਦਾ ਜਿਹੜਾ ਹੈ ਸਾਰ ਸਮਝ ਲਓ ਜਿਹੜਾ ਕਿ ਲੇਖਕ ਸੁੱਬਾ ਸਿੰਘ ਨੇ ਸਾਨੂੰ ਇਸ ਲੇਖ ਵਿੱਚ ਕੀ ਦੱਸਿਆ ਵਾਰਤਕ ਲੇਖ ਸੁੱਬਾ ਸਿੰਘ ਦਾ ਲਿਖਿਆ ਹੋਇਆ ਵਹਿਮੀਤਾਇਆ ਜਿਸ ਵਿੱਚ ਲੇਖਕ ਨੇ ਇਹ ਦੱਸਣ ਦਾ ਯਤਨ ਕੀਤਾ ਹੈ ਕਿ ਕਈ ਲੋਕ ਵਹਿਮਾਂ ਭਰਮਾਂ ਵਿੱਚ ਫਸੇ ਰਹਿੰਦੇ ਨੇ ਔਰ ਜ਼ਿੰਦਗੀ ਭਰ ਵਹਿਮਾਂ ਭਰਮਾਂ ਵਿੱਚੋਂ ਨਿਕਲ ਨਹੀਂ ਪਾਉਂਦੇ ਨਿੱਕੀ ਨਿੱਕੀ ਗੱਲ ਉੱਪਰ ਵਹਿਮ ਕਰਕੇ ਆਪਣੀ ਜ਼ਿੰਦਗੀ ਨੂੰ ਨੀਰਸ ਬਣਾ ਲੈਂਦੇ ਹਨ ਬੇਸੁਆਦਾ ਬਣਾ ਲੈਂਦੇ ਹਨ ਨੋਟ ਕਰੋ ਵਨ ਮਾ ਕੁਸ਼ਚਨ ਇਹਦੇ ਚੋਂ ਨਿਕਲੇਗਾ ਵਹਿਮ ਕਰਨ ਵਾਲੇ ਲੋਕ ਆਪਣੀ ਜ਼ਿੰਦਗੀ ਨੂੰ ਕੀ ਬਣਾਉਂਦੇ ਹਨ ਕੀ ਬਣਾਉਂਦੇ ਨੇ ਬੇਟੇ ਆਂਸਰ ਬੋਲੋ ਰੇਜ ਯੂਰ ਹੈਂਡਸ ਵਹਿਮ ਕਰਨ ਵਾਲੇ ਲੋਕ ਆਪਣੀ ਜ਼ਿੰਦਗੀ ਨੂੰ ਹਾਸਰਸੀ ਬਣਾਉਂਦੇ ਨੇ ਸਵਾਦਲੀ ਬਣਾਉਂਦੇ ਨੇ ਬੇਸੁਆਦੀ ਬਣਾਉਂਦੇ ਹਨ ਹਾਂਜੀ ਕਿਉਂ ਜੀ ਜ਼ਿੰਦਗੀ ਜਿਉਂਦੇ ਨੇ ਰੇਜ ਯੂਰ ਹੈਂਡਸ ਬੇਟੇ ਆਰਿਆਨ ਬੋਲੋ ਬੇਟੇ ਆਂਸਰ ਵਹਿਮ ਕਰਨ ਵਾਲੇ ਲੋਕ ਹਾਂਜੀ ਦਿਵਿਆ ਵਹਿਮ ਕਰਨ ਵਾਲੇ ਲੋਕ ਆਪਣੀ ਜ਼ਿੰਦਗੀ ਨੂੰ ਬੇਸਵਾਦ ਬਣਾਉਂਦੇ ਹਨ ਯੈਸ ਵਹਿਮ ਕਰਨ ਵਾਲੇ ਲੋਕ ਵਨ ਮਾ ਕੁਐਸਚਨ ਨਾਲ ਨਾਲ ਪੈਰਾ ਵਾਈਜ਼ ਕਰਨੇ ਆ ਵਹਿਮ ਕਰਨ ਵਾਲੇ ਲੋਕ ਆਪਣੀ ਜ਼ਿੰਦਗੀ ਨੂੰ ਜੇ ਆਪਸ਼ਨ ਨੀਰਸ ਦਿੱਤੀ ਹੋਵੇ ਤਾਂ ਨੀਰਸ ਲਿਖ ਲਓ ਜੇ ਬੇਸਵਾਦਾ ਲਿਖਿਆ ਤਾਂ ਬੇਸਵਾਦਾ ਤੁਸੀਂ ਦੋਨੋਂ ਵਰਡ ਲਿਖ ਲਓ ਵਹਿਮੀ ਲੋਕਾਂ ਦੀ ਜ਼ਿੰਦਗੀ ਆਪਾਂ ਇੱਦਾਂ ਲਿਖਨੇ ਆ ਟੇਬਲ ਬਣਾ ਕੇ ਵਹਿਮੀ ਲੋਕਾਂ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ ਨੀਰਸ ਤੇ ਬੇਸਵਾਦੀ ਉਹ ਆਪਣੀ ਜ਼ਿੰਦਗੀ ਆਪੇ ਹੀ ਬੇਸਵਾਦੀ ਬਣਾ ਲੈਂਦੇ ਨੇ ਕਿਉਂਕਿ ਵਹਿਮਾਂ ਚਿਮੜੇ ਰਹਿੰਦੇ ਨੇ ਤੇ ਕਹਿੰਦੇ ਆ ਨਾ ਸਿਆਣੇ ਵਹਿਮ ਦਾ ਕੋਈ ਇਲਾਜ ਨਹੀਂ ਵਹਿਮ ਦਾ ਕੋਈ ਇਲਾਜ ਨਹੀਂ ਕਿ ਇਸ ਲੇਖ ਵਿੱਚ ਕੌਣ ਹੈ ਵਹਿਮੀ ਇਸ ਲੇਖ ਵਿੱਚ ਵਹਿਮੀ ਕਿਸ ਨੂੰ ਕਿਹਾ ਗਿਆ ਕੌਣ ਦੱਸੇਗਾ ਆਂਸਰ ਇਹ ਤਾਂ ਤੁਸੀਂ ਬੇਟੇ ਸਾਰੇ ਆਂਸਰ ਦੇ ਦਿਓ ਬਵਨੇਸ਼ ਦੱਸੇਗਾ ਬਵਨੇਸ਼ ਨੂੰ ਪਤਾ ਹੈ ਇਸ ਲੇਖ ਦਾ ਮੁੱਖ ਪਾਤਰ ਕਿਹੜਾ ਜਿਹੜਾ ਕਿ ਵਹਿਮਾਂ ਭਰਮਾਂ ਦਾ ਸ਼ਿਕਾਰ ਹੈ ਹਾਂਜੀ ਬਵਨੇਸ਼ ਪ੍ਰਾਚੀ ਕੌਣ ਹੈ ਵਹਿਮਾਂ ਭਰਮਾਂ ਦਾ ਸ਼ਿਕਾਰ ਯੈਸ ਮੈਮ ਹਾਂਜੀ ਵਹਿਮਾਂ ਭਰਮਾਂ ਦਾ ਸ਼ਿਕਾਰ ਕੌਣ ਹੈ ਮਨਸਾ ਰਾਮ ਯੈਸ ਤਾਇਆ ਮਨਸਾ ਰਾਮ ਮਹੱਲੇ ਵਿੱਚ ਕਿਸ ਨਾਂ ਨਾਲ ਮਸ਼ਹੂਰ ਹੈ ਤਾਇਆ ਮਨਸਾ ਰਾਮ ਨੂੰ ਜਿਸ ਨੂੰ ਕਿ ਸਾਰੇ ਕੀ ਕਹਿ ਕੇ ਬੁਲਾਉਂਦੇ ਹਨ ਤਾਇਆ ਮਨਸਾ ਰਾਮ ਨੂੰ ਸਾਰੇ ਕੀ ਕਹਿ ਕੇ ਬੁਲਾਉਂਦੇ ਹਨ ਬੋਲੋ ਆਂਸਰ ਬੋਲੋ ਬੱਚੇ ਵਹਿਮੀ ਬਾਬਾ
यस कौन दसेगा? प्रतीक्षा, वहमी बाबा, वहमी ताया, वहमी चाचा, जां जां मनसा राम की कह के बुलाते हैं? प्रतीक्षा बोलो बेटे आंसर, अनम्यूट योरसेल्फ। की कह के बुलाते ने मोहल्ले वाले? प्रियंशिका। हाँ जी बेटे मैम वहमी ताया। वेरी गुड, वहमी ताया कह के बुलाते हैं। ताए नू ताए नू शुरू तो ही वहमा नाल प्यार सी। ताए नू शुरू तो किस नाल प्यार है? वहमा नाल प्यार है। पहली बार जदों लेखक मनसा राम नू मिलिया तां उसने उसके मुंह विच की सी? पहली बार जदों लेखक ताया मनसा राम नू मिलिया तां उसके मुंह विच की सी? रियंशिका मुंह विच की सी? मैम थर्मामीटर। यस मुंह विच थर्मामीटर। किथे मिलिया सी ताए नू ओह सब तो पहला? किथे मिलिया सी? बोलो बच्चे, ताया किथे बैठा होया सी जिथे लेखक उसनू मिलिया? दुकान विच बैठा होया सी। दुकान विच बैठा होया ताया मिलिया। ठीक है, पहला ध्यान नाल सारा लेख समझ लो, फिर मैं सारे वन मार्क क्वेश्चन तुहानू लिखानी आ। ताया जो कि वहमा भरमा का शिकार है, उन्हें शुरू तो ही वहमा नाल प्यार है। जो लेखक उसनू मिलता है तो उसके मुंह विच थर्मामीटर पाया हुआ है। ताए नू वहम है कि उसनू बुखार हो गया, पर लेखक ने ताए नू दस्या कि कोई बुखार नहीं है। लेखक समझाने की कोशिश करता है, लेखक ने अपने इस लेख विच अपना तजर्बा ही सांझा किया है। वहमी ताया एक टाइटल दे के, पर ताया लेखक की गल तो गुस्से होके उसनू बोलन लग पिया। ताए नू जदों कोई गल समझाउंदा लेखक तां उह किदां रिएक्ट करदा? गुस्से नाल बोलदा है। किदां रिएक्ट करदा बेटे? गुस्से नाल बोलदा है। एक बार ताए मनसा राम नू इह वहम लग गया कि बीमारी दे कीटाणु हर एक दे शरीर नाल जुड़े रहिंदे हन। हुण क्वेश्चन की बनेगा? ताए नू कीटाणुआं बारे की वहम सी कि हर एक दे शरीर नाल कीटाणु जिहड़े ने उह जुड़े रहिंदे हन। उसने जदों भी किसी व्यक्ति नू मिलना हुंदा अद्धा अद्धा घंटा साबण नाल हाथ धोई जांदा। हुण अगला क्वेश्चन है, जदों लेखक किसी व्यक्ति नू मिलदा तां की आके करदा? की करदा? आके अद्धा अद्धा घंटा हाथ धोई जांदा। जां क्वेश्चन उल्टा कर लो, लेखक अद्धा अद्धा घंटा, वहमी ताया मनसा राम अद्धा अद्धा घंटा हाथ क्यों धोंदा जदों किसी व्यक्ति नू मिलदा? जेकर किसी व्यक्ति ने मंजे तक कुर्सी उपर बैठ जाना तो ताए ने उस मंजे उपर विछी हुई चादर नू गर्म पानी नाल धोना, मंजे नू धुप्पे रख के सोटियां मारनियां। हुण एक क्वेश्चन बनेगा, मंजे नू धुप्पे रख के सोटियां क्यों मारदा सी जदों कोई उसकी मंजी के उपर आके जा कुर्सी के उपर आके कोई बैठ जांदा सी? तां उस मंजी नू उह धोंदा सी गर्म पानी नाल, फिर उस नू धुप्पे धुप्पे सोटियां मार के सुकांदा सी। आने वालिया उसने आने वाले प्रति अपना गिला करद बुड़बुड़ा कि अपने कीटाणु इतने झाड़ के तुरते बंदे ने। जड़ा भी कोई उन्होंने को आता तो वो बारे बुड़बुड़ा की सी कि इतने कीटाणु छड़ के चले गए ने। यह भी वन मार्क क्वेश्चन है। जो कोई उसके को आके मिलता उसके को बैठता तो उसके बारे की बुड़बुड़ा? बुड़बुड़ा मीनस जबान बुड़बुड़ करता की कहता कि सारे कीटाणु इतने छड़ के चले गए ने। ते कुर्सी नू भी उबलते पानी नाल धोंदा। एक बार ताए मनसा राम दे कोल गुआंढियां दा बच्चा खेड रहा सी। इह हुण वड्डे क्वेश्चन नहीं आने हन, सारे वन मार्क क्वेश्चन करने ने। वड्डे क्वेश्चन बिल्कुल नहीं नोटबुक तो हुण तुसीं लर्न करने, सारे ऑब्जेक्टिव आने हन। वड्डे क्वेश्चनां चों ही ऑब्जेक्टिव तुसीं करने हन। हुण अज थोरली चैप्टर रीड करना, वन मार्क क्वेश्चन नू अंडरलाइन बुक ते भी करना। एक बार ताए कोल गुआंढियां दा बच्चा खेड रहा सी। जदों बच्चे दे मुलाकाती ने उसका मत्था चुम्मिया तां ताए ने उसनू फड़ के की किता? जदों गुआंढियां दे बच्चे नू किसे मुलाकाती ने चुम्मिया तां ताए ने की किता बेटे? उसनू साबण ला के रगड़ रगड़ के धो सुटिया। उहनू गल्लां ते कन्नां विचों की निकल पिया? खून निकल पिया।
ਜਦੋਂ ਬੱਚੇ ਦੇ ਚਾਚੇ ਤਾਈਆਂ ਲਾਠੀਆਂ ਚੁੱਕ ਕੇ ਆਏ ਤਾਂ ਉਸਨੂੰ ਇਸ ਹਰਕਤ ਬਾਰੇ ਪੁੱਛਿਆ ਤਾਂ ਉਸਨੇ ਕਿਹਾ ਉਹ ਤਾਂ ਇਸਨੂੰ ਕੀ ਕਰ ਰਿਹਾ ਸੀ, ਕੀਟਾਣੂ ਰਹਿਤ। ਬੱਚੇ ਨੂੰ ਉਹਨੇ ਸਾਬਣ ਨਾਲ ਰਗੜ ਰਗੜ ਕੇ ਕਿਉਂ ਧੋਤਾ? ਉਹਨੂੰ ਕੀਟਾਣੂ ਰਹਿਤ ਕਰਨ ਲਈ। ਉਹ ਕੀਟਾਣੂ ਨਾਲ ਚਿਮੜਿਆ ਹੈ ਕਿਉਂ ਸਮਝਦਾ ਬੱਚੇ ਨੂੰ? ਕਿਉਂਕਿ ਉਸਦੇ ਮੁਲਾਕਾਤੀ ਨੇ ਉਸਨੂੰ ਚੁੰਮਿਆ। ਇਹ ਸਾਰੇ ਵਨ ਮਾਰਕ ਕੁਸ਼ਚਨ ਇਸ ਫੋਰਮ ਚ ਆਏ। ਬੱਚੇ ਨੂੰ ਉਸਦੇ ਮੁਲਾਕਾਤੀ ਨੇ ਕੀ ਕੀਤਾ? ਉਸਨੂੰ ਚੁੰਮਿਆ। ਤਾਏ ਨੂੰ ਬੱਚੇ ਦੇ ਬਾਰੇ ਕੀ ਵਹਿਮ ਹੋ ਗਿਆ ਕਿ ਇਸਨੂੰ ਕੀਟਾਣੂ ਚਿੰਬੜ ਗਏ? ਤਾਏ ਨੇ ਬੱਚੇ ਨੂੰ ਕੀਟਾਣੂ ਰਹਿਤ ਬਣਾਉਣ ਲਈ ਕੀ ਕੀਤਾ? ਅਗਲਾ ਕੁਸ਼ਚਨ ਹੈ, ਸਾਬਣ ਲਾਗ ਲਾ ਕੇ ਰਗੜ ਰਗੜ ਕੇ ਅਜਿਹਾ ਧੋ ਸੁੱਟਿਆ ਕਿ ਉਸਦੇ ਗੱਲਾਂ ਤੇ ਕੰਨਾਂ ਵਿੱਚੋਂ ਖੂਨ ਆਉਣ ਲੱਗ ਪਿਆ। ਨੈਕਸਟ, ਤਾਏ ਮਨਸਾ ਰਾਮ ਦਾ ਇੱਕ ਵਹਿਮ ਮੱਠਾ ਪੈਂਦਾ ਸੀ, ਦੂਜਾ ਜ਼ੋਰ ਫੜ ਲੈਂਦਾ ਸੀ। ਜੇ ਇੱਕ ਦਿਨ ਤਾਏ ਦਾ ਪੈਰ ਕੁੱਤੇ ਦੀ ਪੂੰਛ ਉੱਪਰ ਰੱਖਿਆ ਗਿਆ ਤਾਂ ਉਸ ਵਕਤ ਉਹ ਕਿਸ਼ਨੇ ਹਲਵਾਈ ਦੇ ਕੋਲ ਚਾਹ ਪੀ ਰਿਹਾ ਸੀ। ਕਿਸ਼ਨੇ ਹਲਵਾਈ ਦੇ ਕੋਲ ਚਾਹ ਪੀਂਦੇ ਹੋਏ ਕਿਹੜਾ ਵਹਿਮ ਚਿੰਬੜ ਗਿਆ ਕਿ ਕੁੱਤੇ ਦੀ ਪੂੰਛ ਉੱਪਰ ਰੱਖਿਆ ਗਿਆ? ਕੀ ਰੱਖਿਆ ਗਿਆ? ਪੈਰ ਰੱਖਿਆ ਗਿਆ। ਤਾਏ ਨੂੰ ਵਹਿਮ ਹੋ ਗਿਆ ਕਿ ਭਾਵੇਂ ਉਸਨੂੰ ਕੁੱਤੇ ਨੇ ਦੰਦ ਨਹੀਂ ਲਾਇਆ ਪਰ ਜਾਨਵਰ ਦੀ ਤਾਂ ਹਵਾੜ ਵੀ ਮਾੜੀ ਹੈ। ਜਾਨਵਰ ਦੀ ਕੀ ਮਾੜੀ ਹੈ? ਹਵਾੜ ਵੀ ਮਾੜੀ ਹੈ ਅਤੇ ਅੱਜ ਕੱਲ ਦੇ ਕੁੱਤੇ ਦਾ ਦੰਦ ਲਾਏ ਬਿਨਾਂ ਵੀ ਕੱਟ ਲੈਂਦੇ ਹਨ। ਇਹ ਵਹਿਮ ਚਿੰਬੜ ਗਿਆ। ਗੱਲ ਕੀ ਸੀ? ਸਿਰਫ ਕੁੱਤੇ ਦੀ ਪੂਛ ਤੇ ਉਸਦਾ ਪੈਰ ਰੱਖਿਆ ਗਿਆ ਤੇ ਉਸਨੂੰ ਵਹਿਮ ਕੀ ਹੋ ਗਿਆ ਕਿ ਕੁੱਤੇ ਦੀ ਤਾਂ ਹਵਾੜ ਵੀ ਮਾੜੀ ਹੈ। ਇਸੇ ਵਹਿਮ ਦਾ ਸ਼ਿਕਾਰ ਹੋ ਕੇ ਤਾਏ ਨੇ ਵੱਖੀ ਵਿੱਚ ਕਿੰਨੇ ਟੀਕੇ ਲਵਾਏ? 14 ਟੀਕੇ ਲਵਾਏ। ਵਨਮਾ ਕੁਸ਼ਚਨ ਨੋਟ ਕਰ ਲਓ, ਉਹ ਹਰ ਛੋਟੇ ਤੋਂ ਛੋਟੇ ਕੁੱਤੇ ਤੋਂ ਵੀ ਡਰਦਾ ਸੀ ਕਿਤੇ ਉਹ ਮੁੜ ਕੇ ਉਸਨੂੰ ਵੱਢ ਨਾ ਲਵੇ। ਇੱਕ ਵਾਰੀ 14 ਟੀਕੇ ਲਵਾ ਕੇ ਉਸਦੇ ਮਨ ਵਿੱਚ ਕੁੱਤੇ ਲਈ ਕੀ ਵਹਿਮ ਹੋ ਗਿਆ? ਕੁੱਤਿਆਂ ਤੋਂ ਡਰਨ ਲੱਗ ਪਿਆ। ਕਿਉਂ ਡਰਨ ਲੱਗ ਪਿਆ? ਕਿ ਮੁੜ ਕੇ ਉਹ ਵੱਢ ਹੀ ਨਾ ਲੈਣ। ਇੱਕ ਦਿਨ ਤਾਇਆ ਮਨਸਾ ਰਾਮ ਅੱਧੀ ਰਾਤ ਨੂੰ ਲੇਖਕ ਦੇ ਘਰ ਪਹੁੰਚ ਗਏ। ਹੁਣ ਅਗਲਾ ਇੰਸੀਡੈਂਟ ਹੈ, ਲੇਖਕ ਦੁਆਰਾ ਪੁੱਛਣ ਤੇ ਕਿ ਤਾਏ ਨੇ ਦੱਸਿਆ ਕਿ ਘੋੜਿਆਂ ਦੀ ਲਿੱਦ ਕਾਰਨ ਡਿੱਗਣ ਤੇ ਉਸਦੇ ਗੋਡੇ ਦੀ ਕੀ ਟੁੱਟ ਗਈ ਹੈ? ਚੱਪਣੀ ਟੁੱਟ ਗਈ ਹੈ। ਇਹ ਗੋਡੇ ਦੀ ਚੱਪਣੀ ਹੈ, ਉਹ ਟੁੱਟ ਗਈ ਹੈ ਕਿ ਉਹ ਚੱਲਣ ਫਿਰਨ ਚ ਉਹਨੂੰ ਮੁਸ਼ਕਿਲ ਆ ਰਹੀ ਹੈ। ਟੈਟਨਸ ਦਾ ਟੀਕਾ ਲਗਾਉਣ ਲਈ ਉਹ ਡਾਕਟਰ ਦੇ ਘਰ ਗਿਆ। ਚੱਪਣੀ ਟੁੱਟ ਗਈ, ਨਾਲੇ ਉਹਨੂੰ ਵਹਿਮ ਹੋ ਗਿਆ ਕਿ ਘੋੜੇ ਦੀ ਲਿੱਦ ਤੇ ਡਿੱਗ ਪਿਆ ਤੇ ਉਹਦੇ ਅੰਦਰ ਜ਼ਹਿਰ ਹੀ ਨਾ ਫੈਲ ਜਾਏ। ਟੈਟਨਸ ਦਾ ਟੀਕਾ ਕਾਹਦੇ ਲਈ ਹੁੰਦਾ? ਕਿ ਸੈਪਟਿਕ ਨਾ ਹੋ ਜਾਏ। ਉਹ ਕਿਹਦੇ ਘਰ ਪਹੁੰਚ ਗਿਆ? ਡਾਕਟਰ ਦੇ ਘਰ ਪਹੁੰਚ ਗਿਆ। ਪਹਿਲਾਂ ਤਾਂ ਲੇਖਕ ਦੇ ਘਰ ਆਇਆ, ਉਹਨੂੰ ਦੱਸੀ ਆਪਣੀ ਮੁਸ਼ਕਿਲ ਕਿ ਘੋੜਿਆਂ ਦੀ ਲਿੱਦ ਤੇ ਉੱਪਰ ਡਿੱਗ ਪਿਆ। ਬੜੀ ਹੀ ਮੁਸ਼ਕਿਲ ਨਾਲ ਡਾਕਟਰ ਨੇ ਆਪਣੇ ਘਰ ਦਾ ਦਰਵਾਜ਼ਾ ਖੋਲਿਆ ਤੇ ਤਾਏ ਦੇ ਟੀਕਾ ਲਗਾਇਆ। ਕਿੰਨੇ ਰੁਪਏ ਦੇਣੇ ਪਏ ਟੈਟਨਸ ਦਾ ਟੀਕਾ ਲਗਵਾਉਣ ਤੇ? ਕੌਣ ਦੱਸੇਗਾ ਕਿੰਨੇ ਰੁਪਏ? 50 ਰੁਪਏ, 40 ਰੁਪਏ, 60 ਰੁਪਏ, 30 ਰੁਪਏ? ਕਿੰਨੇ ਰੁਪਏ ਦੇਣੇ ਪਏ ਸੀ ਬੇਟੇ? ਰਿਅੰਸ਼ਿਕਾ ਮੈਮ 60 ਰੁਪਏ। ਯੈਸ, 60 ਰੁਪਏ ਕਾਹਦੇ ਦਿੱਤੇ ਉਹਨੇ ਡਾਕਟਰ ਨੂੰ? ਕਾਹਦੇ ਦਿੱਤੇ ਬੇਟੇ? ਮੈਮ ਟੈਟਨਸ ਇੰਜੈਕਸ਼ਨ ਕੇ ਲਈ। ਟੈਟਨਸ ਦਾ ਟੀਕਾ ਉਹਨੂੰ ਕਿਉਂ ਲਗਵਾਉਣਾ ਪਿਆ? ਅਗਲਾ ਕੁਐਸਚਨ ਬੋਲੋ, ਕਿਉਂ ਲਗਵਾਉਣਾ ਪਿਆ ਸੀ ਟੈਟਨਸ ਦਾ ਟੀਕਾ? ਕਿਉਂਕਿ ਘੋੜਿਆਂ ਦੀ ਲਿੱਤੇ ਉਹ ਡਿੱਗ ਪਿਆ ਸੀ ਤੇ ਉਹਨੂੰ ਵਹਿਮ ਹੋ ਗਿਆ ਕਿ ਉਸਨੂੰ ਉਸਦੀ ਗੋਡੇ ਦੀ ਚੱਪਣੀ ਟੁੱਟ ਗਈ ਹੈ ਤੇ ਉਹਦੇ ਅੰਦਰ ਜ਼ਹਿਰ ਨਾ ਫੈਲ ਜਾਏ। ਨੈਕਸਟ, ਤਾਏ ਦੇ ਨਿੱਕੇ ਮੁੱਟੇ ਵਹਿਮਾਂ ਦਾ ਕੋਈ ਅੰਤ ਨਹੀਂ ਸੀ। ਤਾਏ ਦੇ ਕੋਲ ਕਿਸ ਚੀਜ਼ ਦਾ ਅੰਤ ਨਹੀਂ ਹੈ? ਵਨਮਾ ਕੁਸ਼ਚਨ ਆਏ ਤੋਂ ਨਿੱਕੇ ਮੋਟੇ ਵਹਿਮਾਂ ਦਾ ਕੋਈ ਅੰਤ ਨਹੀਂ। ਜੇਕਰ ਕਿਧਰੇ ਕੋਈ ਅਖਬਾਰ ਵਿੱਚ ਦੁਰਘਟਨਾ ਪੜ ਲੈਂਦਾ ਤਾਂ ਕਹਿੰਦਾ ਮੈਂ ਤਾਂ ਕਿਹਾ ਸੀ ਪਾਥੀਆਂ ਵਾਲਾ ਗੱਡਾ ਅੱਗਿਓਂ ਲੰਘਿਆ ਹੋਣਾ। ਆ ਵੀ ਵਹਿਮ ਹੈ ਕਿ ਜੇਕਰ ਪਾਥੀਆਂ ਵਾਲਾ ਗੱਡਾ ਅੱਗਿਓਂ ਨਿਕਲ ਗਿਆ ਤਾਂ ਉਹਨੂੰ ਵਹਿਮ ਕੀ ਕਿ ਕੋਈ ਨਾ ਕੋਈ ਅਣਹੋਣੀ ਘਟਨਾ ਵਾਪਰਨ ਦਾ ਡਰ ਹੈ। ਉਸਨੂੰ ਕਿਹਾ ਸੀ ਸਫ਼ਰ ਤੇ ਨਾ ਜਾ ਕਿ ਸਫ਼ਰ ਤੇ ਵਿਘਨ ਪੈਂਦਾ। ਕੀ ਵਹਿਮ ਰੱਖਿਆ ਉਹਨੇ ਕਿ ਪਾਥੀਆਂ ਵਾਲਾ, ਪਾਥੀਆਂ ਸਮਝਦੇ ਹੋ ਜਿਹੜੀਆਂ ਗੋਬਰ ਤੋਂ ਬਣਦੀਆਂ, ਮੱਝਾਂ ਗਾਵਾਂ ਦਾ ਗੋਬਰ ਨਾ ਥੱਪ ਕੇ ਜਿਹੜੀਆਂ ਪਿੰਡਾਂ ਦੀਆਂ ਔਰਤਾਂ ਉਹ ਪਾਥੀਆਂ ਬਣਾਉਂਦੀਆਂ ਤੇ ਪਾਥੀਆਂ ਵਾਲਾ ਗੱਡਾ ਭਰਿਆ ਹੋਇਆ ਜੇ ਅੱਗੋਂ ਨਿਕਲ ਗਿਆ ਤਾਂ ਉਹਦਾ ਵਹਿਮ ਕੀ ਹੈ ਕਿ ਹੁਣ ਸਫ਼ਰ ਵਿੱਚ ਵਿਘਨ ਪੈ ਜਾਣਾ ਕਿ ਟਰੈਵਲ ਨਹੀਂ ਕਰਨਾ ਚਾਹੀਦਾ। ਉਸਨੂੰ ਵਹਿਮ ਸੀ ਕਿ ਕਿਤੇ ਨਾ ਕਿਤੇ ਕੋਈ ਹਾਦਸਾ ਹੋ ਜਾਏਗਾ। ਆਪਣੇ ਪਿੰਡ ਵਿੱਚੋਂ, ਮੁਹੱਲੇਦਾਰਾਂ ਵਿੱਚੋਂ ਕੋਈ ਨਾ ਕੋਈ ਜ਼ਖਮੀ ਵੀ ਹੋ ਸਕਦਾ ਹੈ। ਕਾਹਦੇ ਕਾਰਨ? ਜੇਕਰ ਪਾਥੀਆਂ ਵਾਲਾ ਗੱਡਾ ਅੱਗੋਂ ਨਿਕਲ ਗਿਆ। ਵਨ ਮਾਰਕ ਕੁਐਸਚਨ ਨੋਟ ਕਰੋ, ਹਾਦਸਾ ਵਾਪਰਨ ਦਾ ਡਰ ਉਸਨੂੰ ਕਦੋਂ ਬਣਦਾ ਸੀ? ਜਦੋਂ ਪਾਥੀਆਂ ਵਾਲਾ ਗੱਡਾ ਉਸੇ ਅੱਗੋਂ ਨਿਕਲ ਜਾਂਦਾ ਸੀ। ਨੈਕਸਟ, ਮਨਸਾ ਰਾਮ ਸਰੀਰ ਪੱਖੋਂ ਕਿਹੋ ਜਿਹਾ ਸੀ? ਤਕੜਾ ਸੀ।
ਉਸਨੂੰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਇਹ ਵਨਵਾ ਕੁਐਸਚਨ ਹੈ, ਉਸਨੂੰ ਕਿਸੇ ਚੀਜ਼ ਦੀ ਕੋਈ ਕਮੀ ਸੀ ਨਹੀਂ। ਪਰ ਉਸ ਕੋਲ ਕਿਸਾ ਇਲਾਜ ਨਹੀਂ ਹੈ, ਉਸੇ ਲੇਖਕ ਕੋਲ ਉਸੇ ਲਈ ਕਿਸਾ ਇਲਾਜ ਨਹੀਂ, ਉਸੇ ਵਹਿਮ ਦਾ ਕੋਈ ਇਲਾਜ ਨਹੀਂ ਹੈ, ਕੋਈ ਇਲਾਜ ਨਹੀਂ ਹੈ। ਪੋਤੇ ਪੋਤਰੀਆਂ ਸਭ ਉਸਦੇ ਕਹਿਣੇਕਾਰ ਸਨ, ਸਾਰੇ ਉਹਦੇ ਪੋਤੇ ਹੈ, ਪੋਤਰੀਆਂ ਹੈ, ਘਰ ਪਰਿਵਾਰ ਵਾਲਾ ਹੈ। ਪਰ ਉਸਨੂੰ ਇੱਕ ਵਹਿਮ ਦੀ ਬਿਮਾਰੀ ਸ਼ੁਰੂ ਤੋਂ ਹੀ ਚਿੰਬੜ ਗਈ ਹੈ। ਪਰ ਜਦੋਂ ਉਸਨੂੰ ਪੁੱਛਿਆ ਤਾਂ ਅੱਗੋਂ ਉਹ ਕਹਿੰਦਾ ਬਿਮਾਰੀਆਂ ਦੇ ਨਾਂ ਗਿਣਾ ਦਿੰਦਾ, ਅਣਗਿਣਤ ਬਿਮਾਰੀਆਂ ਦੇ ਨਾਮ ਗਿਣਾ ਦਿੰਦਾ, ਵਹਿਮਾਂ ਭਰਮਾਂ ਬਾਰੇ ਜ਼ਿਕਰ ਕਰਦਾ ਰਹਿੰਦਾ, ਜ਼ਿਕਰ ਕਰਦਾ ਹਰ ਇੱਕ ਦੇ ਕੋਲ। ਤਾਇਆ ਮਨਸਾ ਰਾਮ ਨੇ ਕਿਸੇ ਬੰਦੇ ਬਾਰੇ ਸੁਣ ਲਿਆ ਤਾਂ ਉਹਦੇ ਦਿਲ ਦੀ ਧੜਕਣ ਬੰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਜੇ ਕਿਸੇ ਬਿਮਾਰ ਵਿਅਕਤੀ ਬਾਰੇ ਸੁਣ ਲਿਆ ਕਿ ਉਹ ਏਦਾਂ ਮਰ ਗਿਆ ਤਾਂ ਉਸਦੀ ਦਿਲ ਦੀ ਧੜਕਣ ਵੀ ਬੰਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਏ ਨੂੰ ਵੀ ਇਹ ਵਹਿਮ ਚਿੰਬੜ ਗਿਆ ਕਿ ਉਸਦਾ ਦਿਲ ਵੀ ਫੇਲ ਹੋਵੇਗਾ ਹੀ। ਜਦੋਂ ਉਸਨੇ ਸੁਣ ਲਿਆ ਕਿ ਉਸ ਇਨਸਾਨ ਦੀ ਦਿਲ ਦੀ ਧੜਕਣ ਨਾਲ ਮੌਤ ਹੋ ਗਈ ਹੈ, ਉਹਨੂੰ ਵਹਿਮ ਚਿੰਬੜ ਗਿਆ ਕਿ ਬਸ ਉਸਦੇ ਦਿਲ ਦੀ ਧੜਕਣ ਵੀ ਉਹ ਬੰਦ ਹੋਣ ਵਾਲੀ ਹੈ। ਉਸਨੇ ਲੇਖਕ ਨੂੰ ਕਿਹਾ ਕਿ ਉਸਨੂੰ ਸ਼ਹਿਰ ਕਿਸੇ ਚੰਗੇ ਡਾਕਟਰ ਨੂੰ ਦਿਖਾਵੇ। ਉਹਨੂੰ ਦਿਲ ਦਾ ਵਹਿਮ ਕੀ ਹੋ ਗਿਆ ਕਿ ਉਹ ਉਸਦਾ ਵੀ ਦਿਲ ਦੀ ਧੜਕਣ ਹੈ ਬੰਦ ਹੋ ਜਾਏਗੀ ਤੇ ਦਿਲ ਫੇਲ ਹੋ ਜਾਵੇਗਾ। ਇੱਕ ਵਾਰ ਤਾਇਆ ਮਨਸਾ ਰਾਮ ਦੇ ਕਹਿਣ ਤੇ ਜ਼ਿਆਦਾ ਕਹਿੰਦੇ ਲੇਖਕ ਉਸਨੂੰ ਮਾਂਦਰੀ ਕੋਲ ਲੈ ਗਿਆ। ਮਾਂਦਰੀ ਜਿਹੜੇ ਕਿ ਟੂਨੇ ਟੋਟਕੇ ਕਰਕੇ ਵੀ ਜਿਹੜੇ ਝਾੜਾ ਵੀ ਕਰਦੇ ਨੇ ਉਹਨੂੰ ਮਾਂਦਰੀ ਕਹਿੰਦੇ ਨੇ। ਉਸ ਮਾਂਦਰੀ ਨੇ ਜੁੜੀ ਹੋਈ ਭੀੜ ਸਾਹਮਣੇ ਤਾਏ ਵੱਲ ਇਸ਼ਾਰਾ ਕਰਕੇ ਕੀ ਕਿਹਾ ਕਿ ਇੱਕ ਇਸ ਆਦਮੀ ਦਾ ਸਿਰ ਨਹੀਂ ਹੈ। ਵਨਵਾ ਕੁਐਸਚਨ ਨੋਟ ਕਰੋ। ਮਾਂਦਰੀ ਨੇ ਭੀੜ ਵਿੱਚ ਇਸ਼ਾਰਾ ਕਰਕੇ ਤਾਏ ਬਾਰੇ ਕੀ ਕਿਹਾ? ਸਿਰ ਨਹੀਂ ਹੈ, ਪੈਰ ਨਹੀਂ ਹੈ, ਮੂੰਹ ਨਹੀਂ ਹੈ, ਕੀ ਨਹੀਂ ਹੈ? ਸਿਰ ਨਹੀਂ ਹੈ। ਜਦੋਂ ਉਸਨੇ ਤਾਏ ਕੋਲੋਂ ਇਸ ਬਾਰੇ ਪੁੱਛਿਆ, ਤਾਏ ਨੇ ਇਹ ਕਹਿ ਦਿੱਤਾ, ਹਾਂ ਸਿਰ ਨਹੀਂ ਹੈ, ਵਹਿਮ ਚਿੰਬੜ ਗਿਆ। ਲੇਖਕ ਨੇ ਗੁੱਸੇ ਹੋ ਕੇ ਤਾਏ ਨੂੰ ਕਿਹਾ, ਜੇਕਰ ਉਸਦਾ ਸਿਰ ਨਹੀਂ ਹੈ ਤਾਂ ਉਸਨੇ ਪੱਗ ਕਿੱਥੇ ਬੰਨੀ ਹੋਈ ਹੈ? ਲਾਸਟ ਕੀ ਹੈ? ਇੱਕ ਦਿਨ ਤਾਇਆ ਮਨਸਾ ਰਾਮ ਲੇਖਕ ਕੋਲ ਆ ਕੇ ਕਹਿਣ ਲੱਗਾ, ਉਸਨੂੰ ਕਿਧਰੇ ਹੋਰ ਲੈ ਚੱਲੇ। ਲੇਖਕ ਦੇ ਪੁੱਛਣ ਤੇ ਤਾਏ ਨੇ ਭਾਰੀ ਆਵਾਜ਼ ਵਿੱਚ ਕਿਹਾ ਕਿ ਉਸਦੀ ਜਾਨ ਨੂੰ ਖਤਰਾ ਹੋ ਗਿਆ ਹੈ, ਕਿਉਂਕਿ ਗੁਆਂਢੀਆਂ ਦੇ ਸ਼ਿੰਗਾਰੂ ਹੋਰਾਂ ਨੇ, ਗੁਆਂਢੀਆਂ ਦਾ ਕੌਣ ਸੀ? ਸ਼ਿੰਗਾਰੂ। ਗੁਆਂਢੀ ਦਾ ਕੀ ਨਾਮ ਰੱਖਿਆ? ਸ਼ਿੰਗਾਰੂ। ਹੋਰਾਂ ਨੇ ਕੀ ਕੀਤਾ? ਸਿੰਘ ਮਾਰਨ ਵਾਲੀ ਇੱਕ ਬੱਕਰੀ ਉਸੇ ਮਗਰ ਲਾ ਦਿੱਤੀ। ਏਡਾ ਵੱਡਾ ਵਹਿਮ ਚਿੰਬੜ ਗਿਆ ਗੁਆਂਢੀਆਂ ਬਾਰੇ ਕਿ ਗੁਆਂਢੀਆਂ ਦੇ ਸ਼ਿੰਗਾਰੂ ਨੇ ਸ਼ਰਾਰਤ ਨਾਲ ਸਿੰਘਾਂ ਵਾਲੀ, ਸਿੰਘ ਮੀਨਸ ਹੋਰਨਸ ਜਿਹੜੇ ਬਣੇ ਹੁੰਦੇ ਨੇ, ਬੱਕਰੀ ਹੈ ਜਿਹੜੇ ਉਹਦੇ ਮਗਰ ਲਾ ਦਿੱਤੀ ਤੇ ਸਿੰਘਾਂ ਨਾਲ ਛੁਰੀਆਂ ਬੰਨ ਦਿੱਤੀਆਂ ਨੇ। ਲੇਖਕ ਨੇ ਲੱਖ ਵਾਰੀ ਸਮਝਾਉਣ ਦੇ ਬਾਵਜੂਦ ਵੀ ਜਿਹੜਾ ਤਾਇਆ ਮਨਸਾ ਰਾਮ ਨਹੀਂ ਮੰਨਿਆ, ਕਿਉਂਕਿ ਤਾਏ ਦੇ ਵਹਿਮਾਂ ਦਾ ਕੋਈ ਇਲਾਜ ਨਹੀਂ ਸੀ। ਹੁਣ ਦੇਖੋ ਵਨਵਾ ਕੁਐਸਚਨ, ਤੁਸੀਂ ਆਂਸਰ ਬੋਲਨੇ। ਵਹਿਮੀ ਤਾਇਆ ਲੇਖ ਕਿੱਸਾ ਲਿਖਿਆ ਹੋਇਆ ਬੇਟੇ ਸੁੱਬਾ ਸਿੰਘ ਦਾ। ਸੁੱਬਾ ਸਿੰਘ ਦਾ ਜਨਮ ਕਦੋਂ ਹੋਇਆ ਬੇਟੇ? 1912 ਵਿੱਚ, 1912 ਵਿੱਚ, ਤੇ ਦਿਹਾਂਤ 1981 ਵਿੱਚ। ਜੇ ਉਹ ਆ ਜਾਏ ਨਾ ਕੁਐਸਚਨ, ਜੀਵਨ ਕਾਲ ਦਾ ਸਮਾਂ ਕਿੰਨਾ? 1912 ਤੋਂ ਲੈ ਕੇ 1981 ਤੱਕ ਜੀਵਨ ਕਾਲ ਹੈ, ਉਹਦਾ ਸਮਾਂ ਹੈ। ਉਸਦਾ ਜਨਮ ਕਿੱਥੇ ਹੋਇਆ ਬੇਟੇ? ਉਦੋਂ ਨੰਗਲ, ਅੰਮ੍ਰਿਤਸਰ। ਸੁੱਬਾ ਸਿੰਘ ਕਿਸ ਤਰ੍ਹਾਂ ਦਾ ਲੇਖਕ ਕਰਕੇ ਜਾਣਿਆ ਜਾਂਦਾ? ਹਾਸ ਵਿਅੰਗ ਦਾ। ਵਹਿਮੀ ਤਾਏ ਦਾ ਲੇਖ ਦਾ ਮੁੱਖ ਪਾਤਰ ਕੌਣ ਹੈ? ਕੌਣ ਦੱਸੇਗਾ ਮੁੱਖ ਪਾਤਰ? ਬੱਚੇ ਤੁਸੀਂ, ਤੁਹਾਡੀ ਪਾਰਟੀਸਪੇਸ਼ਨ ਹੋਣੀ ਚਾਹੀਦੀ ਹੈ। ਮੈਨੂੰ ਬੋਆਏ ਸਾਈਡ ਤੋਂ ਆਂਸਰ ਚਾਹੀਦੇ ਹੈ, ਬੋਆਏ ਸਾਈਡ। ਧੈਰਿਆ ਨਹੀਂ ਆਏਗਾ ਬੇਟੇ, ਕੋਈ ਗੱਲ ਨਹੀਂ, ਆਪਾਂ ਡਿਸਕਸ ਹੀ ਕਰਨੇ ਕਲਾਸ। ਭਵਨੇਸ਼, ਵੈਰੀ ਗੁੱਡ। ਭਵਨੇਸ਼ ਬੋਲੋ ਬੇਟੇ, ਮੁੱਖ ਪਾਤਰ ਤਾਇਆ ਮਨਸਾ ਰਾਮ। ਵੈਰੀ ਗੁੱਡ। ਤਾਇਆ ਮਨਸਾ ਰਾਮ ਨੂੰ ਸਾਰੇ ਮੁਹੱਲੇ ਵਾਲੇ ਕੀ ਸਮਝਦੇ ਸਨ? ਕੀ ਸਮਝਦੇ? ਵੈਰੀ ਗੁੱਡ, ਵਹਿਮੀ ਤਾਇਆ। ਹਾਂ, ਬਾਕੀ ਬੱਚਿਆਂ ਦੀ ਵੀ ਇੱਦਾਂ ਹੀ ਪਾਰਟੀਸਪੇਸ਼ਨ ਚਾਹੀਦੀ ਮੈਨੂੰ। ਦੁਨੀਆਂ ਵਿੱਚ ਕਿਸ ਬਿਮਾਰੀ ਦਾ ਇਲਾਜ ਨਹੀਂ ਹੈ ਬੇਟੇ? ਦੁਨੀਆਂ ਵਿੱਚ ਕਿਸ ਬਿਮਾਰੀ ਦਾ ਇਲਾਜ ਨਹੀਂ ਹੈ? ਤਿਤਿਕਸ਼ਾ, ਕਰਨਵੀਰ, ਯੈਸ ਬੇਟੇ। ਹਾਂਜੀ ਮੈਮ। ਕਿਸ ਬਿਮਾਰੀ ਦਾ ਇਲਾਜ ਨਹੀਂ ਹੈ ਕਰਨਵੀਰ? ਵਹਿਮ ਦਾ। ਵਹਿਮ ਦਾ ਇਲਾਜ ਨਹੀਂ ਹੈ। ਤਾਇਆ ਮਨਸਾ ਰਾਮ ਕਿਹੜੇ ਹਕੀਮ ਕੋਲ ਦਾ ਨਾਮ ਲੈਂਦਾ ਹੈ? ਹੁਣ ਇਹ ਆਪਾਂ ਪਹਿਲਾਂ ਨਹੀਂ ਪੜਿਆ, ਕਿਹੜੇ ਹਕੀਮ ਦਾ ਨਾਮ ਲੈਂਦਾ ਹੈ? ਹਰਨਾਮ ਦਾਸ, ਕਰਤਾਰ ਚੰਦ, ਮੁਨਸ਼ੀ ਰਾਮ। ਹਾਂਜੀ ਬੇਟੇ, ਗੁਲਾਬ ਚੰਦ, ਕਰਤਾਰ ਚੰਦ। ਨੋਟ ਕਰੋ, ਕਰਤਾਰ ਚੰਦ। ਮਨਸਾ ਰਾਮ ਕਿਹੜੇ ਹਕੀਮ ਦਾ ਨਾਮ ਲੈਂਦਾ ਹੈ? ਕਰਤਾਰ ਚੰਦ। ਤਾਇਆ ਮਨਸਾ ਰਾਮ ਦੇ ਕੁੱਤੇ ਦੇ ਦੰਦ ਮਾਰਨ ਤੇ ਵਹਿਮ ਵਿੱਚ ਕਿੰਨੇ ਟੀਕੇ ਲਗਵਾਏ? ਸੱਤ, ਚੌਦਾਂ, ਬਾਰਾਂ? ਚੌਦਾਂ ਟੀਕੇ ਲਗਵਾਏ।
ਘੋੜਿਆਂ ਉੱਤੇ ਲਿਧ ਉੱਤੇ ਡਿੱਗਣ ਨਾਲ ਮਨਸਾ ਰਾਮ ਨੂੰ ਕਿਹੜੀ ਬਿਮਾਰੀ ਦਾ ਵਹਿਮ ਹੋ ਗਿਆ? ਤਪਦਿਕ ਦੀ, ਮਲੇਰੀਆ ਦੀ, ਟੈਟਨਸ ਦੀ, ਪਲੇਗ ਦੀ? ਕਿਹੜੀ ਬਿਮਾਰੀ ਦਾ ਵਹਿਮ ਹੋਇਆ ਲੀਜ਼ਾ? ਟੈਟਨਸ ਦੀ। ਟੈਟਨਸ ਦੀ ਬਿਮਾਰੀ ਦਾ ਵਹਿਮ ਹੋ ਗਿਆ ਸੀ। ਤਾਇਆ ਮਨਸਾ ਰਾਮ ਨੇ ਟੀਕਾ ਲਾਉਣ ਵਾਲੇ ਡਾਕਟਰ ਨੂੰ ਕਿੰਨੇ ਪੈਸੇ ਦਿੱਤੇ ਬੇਟੇ? ਲੀਜ਼ਾ ਕਿੰਨੇ ਪੈਸੇ ਦਿੱਤੇ? ਕਿੰਨੇ ਪੈਸੇ ਦਿੱਤੇ? ਹਾਂਜੀ ਬੇਟੇ ਲੀਜ਼ਾ ਕਿੰਨੇ ਪੈਸੇ ਦਿੱਤੇ ਸੀ? ਬ੍ਰਿਜੇਸ਼ ਇਹ ਤਾਂ ਆਲਰੇਡੀ ਆਪਾਂ ਡਿਸਕਸ ਕੀਤਾ ਬੱਚੇ, ਧੈਰੇ ਹੈ। ਹਰਮੀਤ, ਹਾਂਜੀ ਬੇਟੇ ਹਰਮੀਤ, 60 ਰੁਪਏ। 60 ਰੁਪਏ ਦਿੱਤੇ ਸੀ, ਵੈਰੀ ਗੁੱਡ। ਤਾਇਆ ਮਨਸਾ ਰਾਮ ਨੂੰ ਅੰਤ ਵਿੱਚ ਕਿਹੜਾ ਵਹਿਮ ਚਿੰਬੜ ਗਿਆ? ਕਿਹੜਾ ਵਹਿਮ ਚਿੰਬੜਿਆ ਅੰਤ ਵਿੱਚ? ਸਿੰਘਾਂ ਵਾਲੀ ਬੱਕਰੀ ਦੁਆਰਾ ਮਾਰੇ ਜਾਣ ਦਾ, ਸਿੰਘਾਂ ਵਾਲੀ ਬੱਕਰੀ ਦੁਆਰਾ ਮਾਰੇ ਜਾਣ ਦਾ ਵਹਿਮ ਚਿੰਬੜ ਗਿਆ ਹੈ। ਬਾਕੀ ਬੇਟੇ ਆਪਾਂ ਕੱਲ ਦੀ ਕਲਾਸ 'ਚ ਡਿਸਕਸ ਕਰਾਂਗੇ, ਜਿੰਨੇ ਕੁਸ਼ਚਨ ਰਹਿ ਗਏ ਵਹਿਮੀ ਤਾਇਆ ਦੇ, ਔਰ ਸ਼ੁੱਧ ਕਰੋ ਦੀ ਅਸਾਈਨਮੈਂਟ ਕਰਾਂਗੇ ਬੇਟੇ। ਥੈਂਕ ਯੂ ਸੋ ਮਚ।